तो जी घूमते घुमाते प्रियंका पहुंच चुकी है थोड़ी खूबसूरती का ध्यान रखने के लिए जी के सी रोड ऑपोजिट बाल्मीकि मंदिर बरनाला दे रूट्स प्रोफेसनल यूनिसेक्स सैलून के जिते एंटर करते हैं सुन में आया बढ़िया बढ़िया सर्विसिज दे रहा है वो भी अफोर्डेबल प्राइस से आओ सर्विसिज से मार दे एक नज़र से रूट्स प्रोफेसनल यूनिसेक्स अकैडमी तो सैलून की कर दी सैर ਜੇਕਰ ਤੁਸੀਂ ਅਫੋਰਡੇਬਲ ਰੇਟ 'ਤੇ ਜੀ ਹੇਅਰ ਦੀਆਂ ਸਰਵਿਸਿਜ਼ ਸਕਿਨ ਦੀਆਂ ਸਰਵਿਸਿਜ਼ ਜਾਂ ਫਿਰ ਫੇਸ਼ੀਅਲ ਨੂੰ ਲੈ ਕੇ ਜਾਂ ਬ੍ਰਾਈਡਲ ਮੇਕਅਪ ਨੂੰ ਲੈ ਕੇ ਸਰਵਿਸਿਜ਼ ਲੈਣੀਆਂ ਨੇ ਫਿਰ ਤੁਸੀਂ ਜੀ ਸਲੂਨ ਦੇ ਵਿੱਚ ਆ ਸਕਦੇ ਹੋ ਬਟ ਮੈਂ ਤੁਹਾਨੂੰ ਦੱਸਦਾ ਇਹਨਾਂ ਨੇ ਯੂਨੀਸੈਕਸ ਤਾਂ ਬਣਾਇਆ ਹੋਇਆ ਬਟ ਸੈਕਸ਼ਨ ਬਿਲਕੁਲ ਅਲੱਗ ਕੀਤੇ ਹੋਏ ਨੇ ਲੇਡੀਜ਼ ਸੈਕਸ਼ਨ ਦਿਸ ਸਾਈਡ ਹੈ ਜਦਕਿ ਜੈਂਟਸ ਸੈਕਸ਼ਨ ਬਿਲਕੁਲ ਮੇਰੇ ਸਾਹਮਣੇ ਹੈ ਸਭ ਤੋਂ ਪਹਿਲਾਂ ਕਿਹੜਾ ਸੈਕਸ਼ਨ ਘੁੰਮਣਾ ਚਾਹੋਗੇ ਜੈਂਟਸ ਹੀ ਚਾਹੁੰਦੇ ਹਾਂ ਜੀ ਵਟ ਆਈ ਐਕਚੁਲੀ ਫੀਲ ਕਿ ਡਿਫਰੈਂਸ ਬਿਟਵੀਨ ਦ ਰੂਟਸ ਐਂਡ ਅਦਰ ਇੰਸਟੀਟਿਊਟ ਜਿਹੜੇ ਕਿ ਇੱਥੇ ਆਪਣੀਆਂ ਸਰਵਿਸਿਜ ਦੇ ਰਹੇ ਨੇ ਅਕੈਡਮਿਕ ਸੈਕਸ਼ਨ ਦੀ ਗੱਲ ਕਰਾਂ ਜਾਂ ਫਿਰ ਸਲੂਨ ਸੈਕਸ਼ਨ ਦੀ ਗੱਲ ਕਰਾਂ ਸਭ ਤੋਂ ਪਹਿਲਾਂ ਦੇਖਿਆ ਜਾਂਦਾ ਕਿ ਬ੍ਰੈਂਡ ਕਿਹੜਾ ਯੂਜ਼ ਕਰ ਰਹੇ ਨੇ ਕਿਹੜੇ ਬ੍ਰੈਂਡ ਨੂੰ ਲੈ ਕੇ ਟ੍ਰੇਨਿੰਗ ਦਿੱਤੀ ਜਾ ਰਹੀ ਹੈ ਇੱਥੇ ਔਰ ਮੈਂ ਤੁਹਾਨੂੰ ਦੱਸਦਾ ਜੇਕਰ ਤੁਸੀਂ ਆਪਣੀ ਸਰਵਿਸਿਜ਼ ਲੈਣ ਆਏ ਹੋ ਜਾਂ ਅਕੈਡਮਿਕ ਸੈਕਸ਼ਨ ਦੇ ਵਿੱਚ ਟ੍ਰੇਨਿੰਗ ਲੈ ਰਹੇ ਹੋ ਫਿਰ ਜੀ ਬਿਲਕੁਲ ਤੁਸੀਂ ਇਸ ਚੀਜ਼ ਨੂੰ ਲੈ ਕੇ ਬੇਫਿਕਰ ਹੋ ਜਾਓ ਬਿਕੋਜ਼ ਇੱਥੇ ਲੋਰੀਅਲ ਮੈਟ੍ਰਿਕਸ ਸ਼ਾਸ਼ਕੋਫ ਔਰ ਸਕਿਨ ਨੂੰ ਲੈ ਕੇ O3 ਲੋਟਸ ਵਰਗੇ ਅੱਛੇ ਬ੍ਰਾਂਡਸ ਹੈ ਜਿਹੜੇ ਕਿ ਇੰਟਰੋਡਿਊਸ ਕਰਵਾਏ ਗਏ ਨੇ ਲੋ ਜੀ ਹੁਣ ਜੀ ਰੂਟਸ ਘੁੰਮਣ ਤੋਂ ਬਾਅਦ ਕਸਟਮਰ ਨਾਲ ਗੱਲਬਾਤ ਕਰਨੀ ਵੀ ਬਣਦੀ ਹੈ ਜੋ ਇੱਕ ਕਸਟਮਰ ਨੇ ਜਿਹੜੇ ਸਰਵਿਸ ਲੈ ਕੇ ਹਟੇ ਨੇ ਗੱਲਬਾਤ ਕਰ ਰਿਹਾ ਜੀ ਉਹਨਾਂ ਦੇ ਨਾਲ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਤੁਹਾਡਾ ਨਾਮ ਬਰਿੰਦਰ ਬਰਿੰਦਰ ਜੀ ਅੱਜ ਜਿਵੇਂ ਕਿ ਮੈਂ ਦੇਖ ਰਹੀ ਹਾਂ ਕਟਿੰਗ ਕਰਵਾਉਣਾ ਹੈ ਸਿਰਫ ਹਾਂਜੀ ਮੈਮ ਤੇ ਮਤਲਬ ਕਿੰਨੀ ਵਾਰ ਵਿਜ਼ਿਟ ਕਰਦੇ ਹੋ ਮੈਮ 20 ਡੇ ਬਾਅਦ ਅਗਰ ਮੈਂ ਗੱਲ ਕਰਨਾ ਚਾਹਾਂ ਇਥੋਂ ਦੇ ਸਟਾਫ ਦੀ ਸਟਾਫ ਕਿਹੋ ਜਿਹਾ ਲੱਗਦਾ ਪ੍ਰੋਫੈਸ਼ਨਲ ਮੈਮ ਸਾਰੇ ਪ੍ਰੋਫੈਸ਼ਨਲ ਨੇ ਓਕੇ ਜਿਹੜੇ ਪ੍ਰੋਡਕਟ ਯੂਜ਼ ਕਰਦੇ ਨੇ ਤੁਹਾਨੂੰ ਲੱਗਦਾ ਕਿ ਜੈਨੂਇਨ ਤੇ ਬ੍ਰਾਂਡਡ ਪ੍ਰੋਡਕਟ ਯੂਜ਼ ਕੀਤੇ ਜਾਂਦੇ ਨੇ ਮੈਮ ਸਾਰੇ ਜੈਨੂਇਨ ਨੇ ਮੈਟ੍ਰਿਕਸ ਲੋਰੀਅਲ ਹੁਣ ਤੱਕ ਕਿੰਨੇ ਕੁ ਸਰਵਿਸਿਜ਼ ਲੈ ਚੁੱਕੇ ਹੋ ਮੈਂ 6-7 ਵਾਰ ਆ ਚੁੱਕੇ ਮਤਲਬ ਅਗਰ ਮੈਂ 10 ਵਿੱਚੋਂ ਨੰਬਰ ਦੇਣਾ ਚਾਹਾਂ ਰੂਟਸ ਨੂੰ ਕਿੰਨੇ ਨੰਬਰ ਦੇਣਾ ਚਾਹਾਂ ਮੈਂ 10/10 ਲਓ ਜੀ ਇਹਨਾਂ ਨੇ ਤਾਂ 10/10 ਨੰਬਰ ਹੈ ਜਿਹੜੇ ਕਿ ਰੂਟ ਸੈਲੂਨ ਦੇਤੇ ਬਿਕੋਜ਼ ਸਰਵਿਸਿਜ਼ ਬਹੁਤ ਜ਼ਿਆਦਾ ਵਧੀਆ ਨੇ ਕੰਮ ਕਰਦੇ ਹੋਏ ਮੈਂ ਥੋੜ੍ਹਾ ਜਿਹਾ ਡਿਸਟਰਬ ਕਰਤਾ ਇੱਥੋਂ ਦੇ ਮੈਨੇਜਿੰਗ ਡਾਇਰੈਕਟਰ ਨੂੰ ਬਿਕੋਜ਼ ਬਹੁਤ ਸਾਰੇ ਕੁਐਸਚਨ ਸੀ ਮੇਰੇ ਮਾਈਂਡ ਦੇ ਵਿੱਚ ਜਿਹੜੇ ਕਿ ਮੈਂ ਉਹਨਾਂ ਤੋਂ ਪੁੱਛਣੇ ਸੀ ਸੋ ਇੰਟਰੋਡਿਊਸ ਕਰਵਾ ਰਹੀ ਹਾਂ ਜੀ ਕਪਿਲ ਜੀ ਨੂੰ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਮੈਮ ਕਪਿਲ ਜੀ ਮੈਂ ਇਹ ਜਾਣਨਾ ਚਾਹਾਂਗੀ ਰੂਟਸ ਕਦੋਂ ਸਟਾਰਟ ਕੀਤਾ ਗਿਆ ਸੀ ਰੂਟਸ ਮੈਮ 4 ਇਅਰ ਬਿਫੋਰ ਓਕੇ ਤੇ ਮਤਲਬ ਤੁਸੀਂ ਜਦੋਂ 4 ਇਅਰ ਬਿਫੋਰ ਸੈਲੂਨ ਹੀ ਆਇਆ ਸੀ ਅਕੈਡਮਿਕ ਸਰਵਿਸਿਜ਼ ਨਾਲ ਲੈ ਕੇ ਆਇਆ ਸੀ ਸੈਲੂਨ ਓਨਲੀ ਸੈਲੂਨ ਲੈ ਕੇ ਆਏ ਮੈਮ ਸਟਾਰਟਿੰਗ ਅੱਛਾ ਸਭ ਤੋਂ ਪਹਿਲਾਂ ਅਸੀਂ ਗੱਲ ਕਰਦੇ ਹਾਂ ਹੇਅਰ ਦੀ ਹੇਅਰ ਨੂੰ ਲੈ ਕੇ ਕਿਹੜੇ-ਕਿਹੜੇ ਪ੍ਰੋਡਕਟ ਯੂਜ਼ ਕਰ ਰਹੇ ਹੋ ਹੇਅਰ ਮੈਮ ਲੋਰੀਅਲ ਮੈਟ੍ਰਿਕਸ ਸ਼ੋਸ਼ਕੋਪ ਜੀਕੇ ਕਾਫੀ ਸਾਰੇ ਬ੍ਰਾਂਡ ਤੁਹਾਡੇ ਕੋਲ ਨੇ ਇਸ ਤੋਂ ਇਲਾਵਾ ਅਕੈਡਮਿਕ ਸੈਕਸ਼ਨ ਦੇ ਵਿੱਚ ਕਿੱਦਾਂ ਦੇ ਕੋਰਸ ਲੈ ਕੇ ਆਏ ਹੋ ਤੁਸੀਂ ਬਰਨਾਲੇ ਦੇ ਵਿੱਚ ਅਕੈਡਮੀਅਮ ਹੇਅਰ ਐਂਡ ਬਿਊਟੀ ਕੰਪਲੀਟਡ ਹੈ ਮੈਮ ਕੋਈ ਛੋਟੇ ਕੋਰਸ ਵੀ ਹੈਗੇ ਆ ਜਿਸ ਨੇ ਕੋਈ ਲੰਬਾ ਕੋਰਸ ਨਹੀਂ ਕਰਨਾ ਛੋਟੇ-ਛੋਟੇ ਕੋਰਸ ਕਰ ਕੋਰਸ ਵੀ ਮੈਮ ਪਰਸਨਲ ਸੈਲਫ ਯੂਜ਼ ਵੀ ਕੋਰਸ ਹੈ ਸਭ ਹੈ ਮੈਮ ਤੇ ਉਸ ਦੇ ਨਾਲ ਕੀ ਬੈਨੀਫਿਟ ਹੋ ਸਕਦਾ ਹੈ ਸਟੂਡੈਂਟ ਨੂੰ ਉਹਦੇ ਨਾਲ ਬੈਨੀਫਿਟ ਮੈਮ ਸੈਲਫ ਸੇ ਆਪਣਾ ਕਹੀਂ ਵੀ ਜਾ ਕੇ ਕੋਈ ਵੀ ਕੰਮ ਕਰ ਸਕਦਾ ਹੈ ਕੋਈ ਸਕਿੱਲ ਮਿਲਦਾ ਹੈ ਅੱਛੇ ਸੇ ਬਾਹਰ ਵੀ ਕਹੀਂ ਵੀ ਜਾ ਸਕਦੇ ਹੋ ਬਾਹਰ ਵੀ ਕਿਤੇ ਵੀ ਜੌਬ ਕਰ ਸਕਦੇ ਹੋ ਇਹਨਾਂ ਵੱਲੋਂ ਜੀ ਸਰਟੀਫਾਈਡ ਤੁਹਾਨੂੰ ਇੱਕ ਸਰਟੀਫਿਕੇਟ ਦਿੱਤਾ ਜਾਏਗਾ ਜਿਸ ਦੇ ਜ਼ਰੀਏ ਜਿਹੜਾ ਕੋਰਸ ਤੁਸੀਂ ਕੀਤਾ ਉਹਦੀ ਪ੍ਰੋਪਰਲੀ ਜਾਣਕਾਰੀ ਦਿੱਤੀ ਜਾਵੇਗੀ ਲੋ ਜੀ ਕਪਿਲ ਜੀ ਜਿਹੜਾ ਰੂਟਸ ਹੈ ਹੇਅਰ ਦੀਆਂ ਸਪੈਸ਼ਲ ਸਰਵਿਸਿਜ਼ ਬਾਰੇ ਜਾਣਿਆ ਜਾਂਦਾ ਕਿ ਬੜੀਆਂ ਅੱਛੀਆਂ ਸਰਵਿਸਿਜ਼ ਦਿੱਤੀਆਂ ਜਾਂਦੀਆਂ ਕੀ ਖਾਸ ਦੇ ਰਹੇ ਹੋ ਹੇਅਰ ਮੈਂ ਮੈਮ ਕਾਫੀ ਖਾਸ ਹਮਾਰੇ ਪਾਸ ਜੈਸੇ ਸਮੂਥਨਿੰਗ ਰਿਬੋਨਡਿੰਗ ਕੈਰਾਟਿਨ ਕਲਰ ਟ੍ਰੀਟਮੈਂਟ ਮਤਲਬ ਹੇਅਰ ਸਪਾ ਟ੍ਰੀਟਮੈਂਟ ਬ੍ਰੇਕੇਜ ਹੇਅਰ ਸਭ ਟ੍ਰੀਟਮੈਂਟ ਕਾਫੀ ਸਕਦੇ ਹੋ ਸੋ ਦਰਸ਼ਕੋ ਜੇਕਰ ਇਸ ਤਰ੍ਹਾਂ ਦੇ ਕੋਈ ਟ੍ਰੀਟਮੈਂਟ ਤੁਸੀਂ ਲੈਣਾ ਚਾਹੁੰਦੇ ਹੋ ਜਿਸ ਦੇ ਨਾਲ ਜੇ ਤੁਹਾਡੇ ਹੇਅਰ ਬਰਨ ਹੋ ਚੁੱਕਿਆ ਜਲ ਚੁੱਕਿਆ ਹੈ ਜ਼ਿਆਦਾ ਟੁੱਟਦੇ ਆ ਉਸ ਨੂੰ ਪ੍ਰੋਪਰਲੀ ਟ੍ਰੀਟ ਕਰਨਾ ਚਾਹੁੰਦੇ ਹੋ ਫਿਰ ਤੁਸੀਂ ਜੀ ਰੂਟਸ ਦਾ ਐਡਰੈਸ ਨੋਟ ਕਰ ਲਓ ਤੇ ਕਾਲ ਕਰਕੇ ਇੱਥੇ ਆ ਜਾਓ